ਜਾਨਵਰ ਲੈਣ ਜਦੋਂ ਮੰਡੀ ਲੈਣ ਜਾਓ ਤੇ ਦੋ ਗੱਲਾਂ ਦਾ ਖਿਆਲ ਰੱਖਣਾ। ਇੱਕ ਜਾਨਵਰ ਦਾ ਮੂੰਹ ਖੋਲ ਕੇ ਵੇਖ ਲੈਣਾ, ਉਹਦੀ ਜ਼ਬਾਨ ਤੇ ਅਗਰ ਛਾਲੇ ਹੋਏ ਜਾਂ ਦਾਣੇ ਹੋਏ ਜਾਂ ਦੰਦਾਂ ਦੇ ਅੱਗੇ ਜਿਹੜਾ ਹੋਂਠ ਹੈ ਉਹਦੇ ਅੰਦਰ ਛਾਲੇ ਹੋਏ ਤੇ ਉਸ ਜਾਨਵਰ ਨੂੰ ਜਾਂ ਤੇ ਫੁੱਟ ਐਂਡ ਮਾਊਥ ਜਿਹਨੂੰ ਮੂੰਹ ਖੋਰ ਕਹਿੰਦੇ ਨੇ ਜਾਂ ਫਿਰ PPR ਹੋਏਗਾ। ਉਹਨੂੰ ਚੈੱਕ ਕਰਨ ਤੋਂ ਬਾਅਦ ਹੱਥ ਵੀ ਧੋ ਲੈਣਾ, ਨਹੀਂ ਤਾਂ ਦੂਸਰੇ ਜਾਨਵਰ ਨੂੰ ਬਿਮਾਰੀ ਲੱਗਦੀ। ਉਹ ਜਾਨਵਰ ਨੂੰ ਸੋਚਣਾ ਵੀ ਨਹੀਂ ਖਰੀਦਣ ਦਾ। ਦੂਸਰਾ, ਅਗਰ ਜਾਨਵਰ ਦੀ ਅੱਖ ਪੱਟ ਕੇ ਵੇਖੋਗੇ ਤੇ ਉਹਦੀ ਥਲਵੀਂ ਪੁਤਲੀਆਂ 'ਚ ਵੇਖੋਗੇ ਤੇ ਅਗਰ ਸਫੈਦ ਨੇ ਤੇ ਇਹਦਾ ਮਤਲਬ ਹੈ ਕਿ ਉਹਦੇ ਵਿੱਚ ਜਿਗਰ ਦੇ ਪੈਰਾਸਾਈਟ। ਸਿਹਤਮੰਦ ਜਾਨਵਰ ਦੀ ਨਿਸ਼ਾਨੀ ਹੋਏਗੀ ਕਿ ਉਹ ਰੈਡਿਸ਼ ਜਾਂ ਪਿੰਕ ਕਲਰ ਦੀ ਉਹਦੀਆਂ ਪੁਤਲੀਆਂ ਹੋਣਗੀਆਂ।